ਹੁੰਦੀ ਐ ਉਹ ਜਾਗਦੇ ਦੇ ਰਹਿੰਦੀ ਅੱਖਾਂ ਨਾਲ ਖੇਡਦੀ ਐ ਜੇ ਸੌ ਜਾਵੇ ਜੱਟ ਤਾਂ ਸਰਾਣੇ ਹੁੰਦੀ ਐ ਉਹ ਮਰਦ ਦਾ ਕਹਿਣਾ ਦੂਰ ਬੱਚਿਆਂ ਤੋਂ ਜੱਟ ਦੀ ਮਸ਼ੂਕ ਬੀਬਾ ਆਓ ਜੱਟ ਦੀ ਮਸ਼ੂਕ ਬੀਬਾ ਉਹ ਥੋੜਾ ਰਹੀ ਮੈਥੋਂ ਗਏ ਪਤੇ ਡੈਥੀ ਡੈਥ ਲਿਖੀ ਮੇਰੀ ਜ਼ਿੰਦਗੀ ਦੇ ਮੈਂ ਪਤੇ ਉਹ ਖੋਨੇ ਗੱਭਰੂ ਦਾ ਟਾਈਪ ਤੇ ਜੇ ਲਿੰਕ ਅਪ ਕਰਨਾ ਤਾਂ ਕਾਲ WhatsApp ਤੇ ਹੋ ਪਿਕ ਅਪ ਦਾ ਕੋਈ ਚਾਂਸ ਨਹੀਂ ਚਿੱਟਾ ਕੁੜਤਾ ਪਜਾਮਾ ਉਤੋਂ ਜਾਗਤਾ ਨੇ ਕੈਮੋ ਜੱਟ ਕਿੰਨਾ ਜਾਇਰੀ ਅੱਖਾਂ ਦਿੰਦੀਆਂ ਨੇ ਡੈਮੋ ਸੜਕਾਂ ਦੇ ਉੱਤੇ ਜਿਹੜੀ ਫਿਰੇ ਨੱਚਦੀ ਥੱਲੇ ਲੱਗੀ ਜੀ ਬਟਾਪੇ ਵਾਲੀ ਤੱਜਦੀ ਉਹ ਨਰਕਾਂ ਨੂੰ ਛੱਡ ਜੀ ਦੀ ਪੈੜ ਬਲੀਏ ਮਾਲਵੇ ਕਲਾਸ ਫੈਮਿਲੀ ਚ ਉੱਠਿਆ ਸਿਲਵਰ ਸਪੂਨਾ 23 ਸਾਲਾਂ ਦੀ ਜ਼ਿੰਦਗੀ ਕੱਢ ਦਿੱਤੀ ਕੋਈ ਜਨੂਨਾ ਆਉ ਮਹੀਨੇ ਵਿੱਚ ਗੀਤ ਕੱਢ ਫੜਿਆ ਸਟਾਰ ਕਹਿੰਦਾ ਜਣੇ ਖਣਿਆ ਕੋਈ ਵੀ ਗਲਤੀ ਹੋ ਜਾਏ ਜਿੱਡੀ ਮਰਜ਼ੀ ਗਲਤੀ ਹੋ ਜਾਏ ਮੈਂ ਤੁਸੀਂ 2 ਮਿੰਟ ਅੱਖਾਂ ਬੰਦ ਕਰਕੇ ਇਹ ਸੋਚਣਾ ਵੀ ਨਾ ਕਿਹਦਾ ਲਾਉਣਾ ਹਰੇ ਜੌਂਡੀਰ ਉੱਤੇ ਬੈਠਾ ਦੋਰਾਈ ਜੱਟ ਰੈਪ ਕੁੜੇ ਸੁੱਚੇ ਮੋਤੀ ਵਰਗਾਈ ਦਿਲ ਪਾਈ ਕਰੇ ਨੀ ਕੈਪ ਕੁੜੇ ਆਓ ਮਿੱਟੀ ਨਾਲ ਮੈਚ ਹੁੰਦੇ ਰੰਗ ਜੱਟਾਂ ਦੇ ਦਿਲ ਖੁੱਲੇ ਹੱਥ ਰਹਿੰਦੇ ਤੰਗ ਜੱਟਾਂ ਦੇ ਕੰਨੇ ਨੱਚਦੇ ਗੱਲ ਬਾਤ ਤੁਹਾਡੇ ਨਾਲੋਂ ਵੱਡੀ ਆ ਫੋਲੋਵਰ ਬੇਸ਼ੱਕ ਥੋੜੇ ਨੇ ਅਸੀਂ ਮਿਹਨਤ ਕਰਕੇ ਚੱਲੇ ਆ ਤੁਸੀਂ ਕੋਡੇ ਹੋ ਜੋੜੇ ਨੇ ਗੁਰੂ ਦਾ ਚੜਦਾ ਏ ਦੌਰ ਦੇਖ ਲੈ ਜੀ ਪਾਪਾ ਜੀ ਨੂੰ ਜਾ ਕੇ ਕਿੱਥੋਂ ਆਉਂਦੀਆਂ ਜੋ ਖਾਂਦੀ ਪੁੰਨ ਪੁੰਨ ਛੱਲੀਆਂ ਖੇਤ ਸਾਡੇ ਹੀ ਅਗਾਉਂਦੇ ਨਾ ਵਿਦੇਸ਼ੀ ਬੱਲੀਏ ਆਹ ਵੇਖ ਵਜਦੀ ਪੱਟਾਂ ਦੇ ਥਾਪੀ ਉਹ ਜੱਟ ਕਾਦਾ ਮਾਰੀ ਨਾ ਜੇ ਥਾਪੀ ਪੱਟ ਤੇ ਕੜਿਆਂ ਦੇ ਵਾਂਗੂ ਪੈਂਦੇ ਕੇਸ ਜੱਟ ਇਹ ਰੇਸ਼ਾ ਦਿੰਦਾ ਬਾਰ-ਬਾਰ ਰੇਸ਼ਾ ਦੀ ਨਾ ਬਾਰ-ਬਾਰ ਲੋਕਾਂ ਦੇ ਟਰੈਕਟਰ ਵੀ ਖੜਕੇ ਨੇ ਤੁਸੀਂ ਇਹਦੇ ਟਰੈਕਟਰ ਦਾ ਵੀ ਖੜਕਾ ਦੇਖੋ ਬਾਰ-ਬਾਰ ਰੇਸ਼ਾ ਦੀ ਨਾ ਬਾਰ-ਬਾਰ ਢੋਲ ਵਾਜਦੇ ਦੇ ਟਰੈਕਟਰ ਚੱਕ ਦੇ ਢੋਲ ਵਾਜਦੇ ਦੇ ਉਹ ਥੋੜਾ ਰਹੀ ਮੈਥੋਂ ਗਏ ਪਤੇ ਡੈਥੀ ਡੈਥ ਲਿਖੀ ਮੇਰੀ ਜ਼ਿੰਦਗੀ ਦੇ ਮੈਂ ਪਤੇ ਉਹ ਖੋਨੇ ਗੱਭਰੂ ਦਾ ਟਾਈਪ ਤੇ ਜੇ ਲਿੰਕ ਅਪ ਕਰਨਾ ਤਾਂ ਕਾਲ WhatsApp ਤੇ ਹੋ ਪਿਕ ਅਪ ਦਾ ਕੋਈ ਚਾਂਸ ਨਹੀਂ ਗੱਭਰੂ ਤੇ ਗੱਡੀ ਦੋ ਉਹ ਲੱਕ ਮੇਰਾ ਕਹਿੰਦਾ ਜਿੱਤਰੀ ਤੂੰ ਦੁਨੀਆ ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ ਚਿੱਟਾ ਕੁੜਤਾ ਪਜਾਮਾ ਉਤੋਂ ਜਾਗਤਾ ਨੇ ਕੈਮੋ ਜੱਟ ਕਿੰਨਾ ਜਾਇਰੀ ਅੱਖਾਂ ਦਿੰਦੀਆਂ ਨੇ ਡੈਮੋ ਸੜਕਾਂ ਦੇ ਉੱਤੇ ਜਿਹੜੀ ਫਿਰੇ ਨੱਚਦੀ ਥੱਲੇ ਲੱਗੀ ਜੀ ਬਟਾਪੇ ਵਾਲੀ ਤੱਜਦੀ ਉਹ ਨਰਕਾਂ ਨੂੰ ਛੱਡ ਜੀ ਦੀ ਪੈੜ ਬਲੀਏ ਮਾਲਵੇ ਆ ਜਿਮ ਵਿੱਚ ਤੁਹਾਡਾ ਲੱਗਾ ਡੋਲਿਆਂ ਤੇ ਜ਼ੋਰ ਹੋਵੇ ਰੱਬ ਕੱਢੇ ਤੌਰ ਤੇ ਟੌਰ ਉੱਤੇ ਗੌਰ ਹੋਵੇ ਮੋਟਰ ਤੇ ਲੰਚ ਬਹਿ ਕੇ ਛੱਕਦੇ ਹੋ ਮੰਜੇ ਤੇ ਕਾਉਂਦੇ ਆ ਖੇਤੀ ਵੈਰੀ ਰੱਖੀ ਦੇ ਆ ਵੇ ਬੋਲੀ ਇੰਨੀ ਮਿੱਠੀ ਪਰ ਚਾਹ ਕੌੜੀ ਕੌੜੀ ਐ ਖੇਡਦੇ ਨੇ ਤੀਨੇ ਨਾਲੇ ਰਾਣੀ ਸੁੰਦਰਾਂ ਦੇ ਵਾਂਗੋਂ ਇੱਕ ਨਾ ਜੱਟਦੀ ਉੱਤੋਂ ਕਰਦੀ ਆ ਕੇਰ ਵਿੱਚੋਂ ਰਹੇ ਮੱਚਦੀ ਪੂਰੀ ਚੁੱਪਦੀ ਰਕਾਰ ਨੀਰੀ ਕਾਪੀ ਕੱਚਦੀ ਮੈਨੂੰ ਫੇਰ ਕਹਿੰਦੀ ਲੋਕ ਪਾਵੇਂ ਨੇ ਐਂਟੀ ਸਾਡੇ ਰੱਬ ਵੀ ਨਾਲਾ ਤੇ ਰੱਬ ਵੀ ਨਾਲਾ ਬੈਰੀ ਸਾਰੇ ਮੱਚਦੇ ਹੁੰਦਾ ਬੁਰਾ ਹਾਲਾ ਸਰਦਾਰੀ ਨਹੀਂ ਪੈਸੇ ਦਾ ਗਰੂਰ ਉਹਦੇ ਨਾਮ ਦੀ ਖਮਾਰੀ ਥੱਲੇ ਰੱਖਿਆ ਏ ਫੋੜ ਭਾਵੇਂ ਪਹੁੰਚਿਆ ਫਰਾਰੀ ਮਣ ਮਾਝੇ ਦੀ ਮਢੀਰ ਸਾਡੇ ਉੱਤੇ ਕਰੇ ਸਾਰੀ ਅਸੀਂ ਬਾਣਾ ਚ ਭਜਾਏ ਤੇਰੇ ਜੈ ਆਸ਼ਿਕਾਰੀ ਕੋਲ ਜ਼ਿਲ੍ਹਾ ਕਾਕਾ ਜਾਣਦਾ ਈ ਜੱਟ ਦੀ ਗਰਾਰੀ ਸਾਨੂੰ ਜਾਣਦੇ ਆਖਦਾ ਹੁੰਦਾ ਸੀ ਬਾਪੂ ਕਿਹੜਾ ਪੜੂਗਾ ਲੱਗਦਾ ਕੰਜਰ ਮੈਨੂੰ ਖੇਤੀ ਕਰੂਗਾ ਲੱਗਦਾ ਕੰਜਰ ਮੈਨੂੰ ਖੇਤੀ ਕਰੂਗਾ ਤੇਰੇ ਪੱਤੇ ਥੋੜੀਏ ਨੀ ਤੇਰੇ ਲੈਨੇ ਆ ਹਰ ਵੇਲੇ ਚੜਦੀ ਕਲਾ ਚ ਰਹਿੰਦੇ ਆ ਉਸੇ ਨਾਲ ਬੈਠੇ ਆ ਤੇ ਖਾਣੇ ਪੀਨੇ ਆ ਅੱਠੀ ਪਾ ਕੇ ਤੇਰਾ ਜੀ ਨੂੰ ਮਿਲ ਲੈਨੇ ਆ ਹੰਡਰੇਸ ਉਹ ਥੋੜਾ ਰਹੀ ਮੈਥੋਂ ਗਏ ਪਤੇ ਡੈਥੀ ਡੈਥ ਲਿਖੀ ਮੇਰੀ ਜ਼ਿੰਦਗੀ ਦੇ ਮੈਂ ਪਤੇ ਉਹ ਖੋਨੇ ਗੱਭਰੂ ਦਾ ਟਾਈਪ ਤੇ ਜੇ ਲਿੰਕ ਅਪ ਕਰਨਾ ਤਾਂ ਕਾਲ WhatsApp ਤੇ ਹੋ ਪਿਕ ਅਪ ਦਾ ਕੋਈ ਚਾਂਸ ਨਹੀਂ ਕੰਮ ਕਰ ਸ਼ੁਰੂ ਹੁੰਦੇ ਦਿਨ ਚੜਦੇ ਆਥਣੇ ਜੇ ਆ ਕੇ ਬੀਬਾ ਘਰੇ ਵੜਦੇ ਯਾਰਾਂ ਕੋਲੇ ਹਾਜ਼ਰੀ ਵੀ ਲਾਉਣੀ ਪੈਂਦੀ ਆ ਲਾਉਣੀ ਪੈਂਦੀ ਆ ਲਾਉਣੀ ਪੈਂਦੀ ਆ ਯਾਰਾਂ ਕੋਲੇ ਹਾਜ਼ਰੀ ਵੀ ਲਾਉਣੀ ਪੈਂਦੀ ਆ ਤਾਂ ਵੀ ਸਾਡੇ ਅੱਡੇ ਆਵਾਂ ਸਾਡੀ ਜੂਨ ਜੱਟਾਂ ਦੀ ਮਿੱਟੀ ਐ ਅਸੀਂ ਮਿੱਟੀ ਦੇ ਵਿੱਚ ਮਿਲ ਜਾਣਾ ਪਰ ਇੱਕ ਦਿਨ ਫੁੱਲ ਮੁਹੱਬਤ ਦਾ ਸਾਡੇ ਵੇੜੇ ਵੀ ਖਿਲ ਜਾਣਾ ਹੋ ਚਿੱਟਾ ਕੁੜਤਾ ਪਜਾਮਾ ਉਤੋਂ ਜਾਗਤਾ ਨੇ ਕੈਮੋ ਜੱਟ ਕਿੰਨਾ ਜਾਇਰੀ ਅੱਖਾਂ ਦਿੰਦੀਆਂ ਨੇ
ਘੁੰਮੋ ਸੜਕਾਂ ਦੇ ਉੱਤੇ ਜਿਹੜੀ ਫਿਰੇ ਨੱਚਦੀ ਥੱਲੇ ਲੱਗੀ ਜੀ ਬਟਾਪੇ ਵਾਲੀ ਤੱਜਦੀ ਉਹ ਨਰਕਾਂ ਨੂੰ ਛੱਡ ਜੀ ਦੀ ਪੈੜ ਬੱਲੀਏ ਸਾਡੇ ਜੇ ਗਾਡਰ ਬੰਦੇ ਤਾਂ ਬਿਰਲੇ ਹੀ ਮਿਲਦੇ ਨੇ ਉਹ ਚੱਲ ਕਾਕਾ ਜਿਹੜੇ ਕੰਮ ਲੋਕੀ ਹੁਣ ਕਰਦੇ ਕਰਕੇ ਛੱਡੇ ਚਿਰਦੇ ਨੇ ਨੀ ਜੋ ਲਿਖਦਾ ਉਹ ਹਿੱਟਣੀ ਨਾ ਲੋਕਾਂ ਵਾਂਗੂ ਫੇਮ ਪਿੱਛੇ ਕਰਾਂ ਟੋਕ ਛੱਟਣੀ ਕੰਬੋ ਜੱਟ ਦਾ ਤੇ ਯੱਤ ਦਾ ਜੋ V8 ਇੰਜਣ ਬਰਾਈ ਵਸਿਆ ਕੱਟਣੀ ਹੋ ਮੁੰਡਾ ਅੱਜ ਦਾ ਏ ਪਾਸ ਨਹੀਂ ਗੱਬਰ ਉੱਤੇ ਗੱਡੀ ਮਾਰਦੀ ਆ ਟੌਰ ਜਿਵੇਂ 32 ਸਰਕਾਰੀ 10 ਕਾਦੋਂ ਘਬਰਾਵੇਂ ਲਾ ਕੇ ਜੱਟ ਨਾਲ ਯਾਰੀ ਮੁੰਡਾ ਚੋਟੀ ਦਾ ਖਿਡਾਰੀ ਤੇ ਪਾਉਂਦਾ ਮੇਰੇ ਗਾ ਕੰਮ ਪਾਲਾ ਜੇ ਕਢਾਵਾਂ ਨੀ ਕੜੇ ਚ ਗੁੱਲਾ ਸਰਦਾਰੀ ਨਹੀਂ ਪੈਸੇ ਦਾ ਗਰੂਰ ਉਹਦੇ ਨਾਮ ਦੀ ਬਿਮਾਰੀ ਥੱਲੇ ਰੱਖਿਆ ਏ ਫੋੜ ਭਾਵੇਂ ਪਹੁੰਚਿਆ ਫਰਾਰੀ ਮਣ ਮਾਝੇ ਦੀ ਮਢੀਰ ਸਾਡੇ ਉੱਤੇ ਕਰੇ ਸਾਰੀ ਅਸੀਂ ਬਾਣਾ ਚ ਭਜਾਏ ਤੇਰੇ ਜੈ ਆ ਖੜੇ ਜਾਉਂਦੀ ਯਾਰ ਚਾਰ ਬਾਹਰਲੇ ਰੱਖਿਆ ਸ਼ੌਂਕ ਨਾਲ ਮੈਸੀ ਨੀ ਚਰਚਾ ਪੰਜਾਬ ਛੱਡਦੀ ਉਹ ਚਰਚਾ ਪੰਜਾਬ ਛੱਡਦੀ ਜੱਟ ਦੀ ਜੋਧਪੁਰ ਪੇਸ਼ੀ ਨੀ ਰਾਣੀ ਸੁੰਦਰਾਂ ਦੇ ਵਾਂਗੋਂ ਇੱਕ ਨਾਰ ਜੱਜਦੀ ਉੱਤੋਂ ਕਰਦੀ ਆ ਕੇਰ ਵਿੱਚੋਂ ਰਹੇ ਮੱਚਦੀ ਪੂਰੀ ਚੁੱਪਦੀ ਰਕਾਰ ਨੀਰੀ ਕਾਪੀ ਕੱਚਦੀ ਮੈਨੂੰ ਫੇਰ ਕਹਿੰਦੀ ਹੋਏ ਮੀਆਂ ਨੂੰ ਦਾ ਤਾਂ ਕਹਿੰਦੀ ਨੀ ਰਕਾਨੇ ਦੁਨੀਆ ਨਾਲ ਦਲਦਾ ਜ਼ਮੀਨਾਂ ਕਦੇ ਬਾਈਆਂ ਜੱਟਾਂ ਨੇ ਓਏ ਆਪਾਂ ਹੱਥ ਤੋੜ ਕੀਤੀ ਆ ਕਮਾਈ ਬੱਲੀਏ ਐਵੇਂ ਕੋਟ ਯਾਰਾਂ ਕੋਲੇ ਹਾਜ਼ਰੀ ਵੀ ਲਾਉਣੀ ਪੈਂਦੀ ਆ ਤਾਂ ਵੀ ਸਾਡੇ ਅੱਡੇ ਆਵਾਂ ਤੇਰੇ ਪੀਜੀ ਕੁੜੀਏ ਦੇਖਣੇ ਨੂੰ ਲੱਗਦਾ ਏ ਈਜ਼ੀ ਕੁੜੀਏ ਤੇਰੇ ਜੱਟ ਦਾ ਰਟੀ ਨੂੰ ਬਾਲਾ ਬੀਜ਼ੀ ਕੁੜੀਏ ਦੇਖਣੇ ਨੂੰ ਲੱਗ ਕਿੰਨੇ ਅੱਜ ਅੱਗ ਜਾਂਦੀ ਫੈਨ ਕੁੜਾ ਹੋਕੀ ਤੇਰੀ ਚਾਲ ਦੀ ਹਮ ਦੋ ਭਾਈ ਤੂੰ ਅਕੇਲੀ ਟੱਕਰ ਤੇਰੇ ਨਾਲ ਦੀ ਸਾਡੇ ਚੱਕ ਚੁੱਕਵਾ ਕੋਈ ਹਿਸਾਬ ਨਹੀਂ ਤੂੰ ਪੈਸੇ ਲੈ ਲਈ ਇੱਕ ਵਾਰ ਨੀ ਜਦੋਂ ਚੱਕ ਲਈ ਫਸਲ ਸਰਕਾਰ ਨੇ ਬਣਾ ਲਈ ਭਾਵੇਂ ਰਾਣੀ ਹਾਰਨੀ ਸਾਡਾ 5 ਮਹੀਨੇ ਹੱਥ ਰਹਿੰਦਾ ਡੈਡੀਏ ਤੂੰ ਸ਼ੈੱਡ ਥੱਲੇ ਸੰਦਾ ਖੜਾ ਵੱਡੇ ਸਹਿਜ ਦਾ TR ਨਾਲ ਖੇਦਾ ਅਸਲਾ ਨਜਾਇਜ਼ ਦਾ ਥੋਪੀ ਭਾਲਦੀ ਆ ਮਿੱਤਰਾਂ ਦੇ ਪੱਟ ਨੂੰ ਹੁੰਦੀ ਬਾਈ ਜੀ ਦੇਖ ਜਾ ਬੈਠ ਕੀ ਕਮਾਈ ਨਹੀਂ ਮੈਂ ਥੋੜੇ ਟਾਈਮ ਲਈ ਟਾਈਮ ਮਿਲਾ ਗਿਆ ਗੱਲਾਂ ਡਾਉਣ ਲੱਗ ਪਏ ਦੱਸ ਉਹਨਾਂ ਨੂੰ ਬਣਾਉਣਾ ਤੁਹਾਡਾ ਫੇਰ ਆ ਗਿਆ ਨਹੀਂ ਜਿਹੜੇ ਮੇਰੀ ਗੱਲ ਹਾਜ਼ਰੀ ਟਿਕਾਉਣ ਲੱਗ ਪਏ ਉਹਨਾਂ ਨੂੰ ਬਣਾਉਣਾ ਤੁਹਾਡਾ ਫੇਰ ਗੱਭਰੂ ਦਾ ਰੋਬ ਦੇਖ ਤੇ ਬੱਕਰ ਪੀਣਾ ਕਿੱਲਿਆਂ ਦੇ ਛੋਰੀ ਉੱਤੇ ਮੁੱਕਦਾ ਏ ਛੋਟਾ ਵੱਡੇ ਦਰਵਾਜ਼ੇ ਪਿੰਡ ਫੁੱਲੀਆਂ ਜ਼ਮੀਨਾਂ ਆ ਸਿਰ ਤਾਲ ਫੜੇ ਤਾਇਰ ਬਣਿਆ ਮਾਲਵੇ ਦਾ ਯੱਤ ਕਿੱਲਿਆਂ ਦੇ ਛੋਰੀ ਉੱਤੇ ਮੁੱਕਦਾ ਏ ਛੋਟਾ ਵੱਡੇ ਦਰਵਾਜ਼ੇ ਪਿੰਡ ਫੁੱਲੀਆਂ ਜ਼ਮੀਨਾਂ ਆ ਸਿਰ ਤਾਲ ਫੜੇ ਤਾਇਰ ਬਣਿਆ ਮਾਲਵੇ ਦਾ ਯੱਤ ਪਾਇਰ ਬਣਿਆ ਛੱਡੀ ਤੇਰੀ ਕੰਦਾ ਇੱਕ ਲੈਣਾ ਜੌਂਡੀਆ ਤਰਾਤੋਰੇ ਗੀਤਾਂ ਦੇ ਲਾ ਦੂੰ ਮੈਂ ਗੋਰੇ ਮਾਨਾ ਪੱਪ ਹੁਣ ਕਿੱਥੇ ਲੱਗਦਾ ਹੈ ਇਟਲੀ ਦੀ ਕੁੜੀ ਨਾਲ ਆ ਮੋਰੇ ਅਟਕ ਬੜਕ ਚਾਲ ਹੈ ਸ਼ੇਰਾਂ ਵਰਗੀ ਗੱਭਰੂ ਕਹਿੰਦੇ ਹੈ ਦਲੇਰ ਹੱਥ ਦਾ ਸਿੱਧਾ ਵੱਜਦਾ ਜਾ ਕੇ ਵਿਕ ਜਾਪੀਆਂ ਦੇ ਆਹ ਕੱਲਾ ਕੱਲਾ ਜੱਟ ਦਾ ਰਿਕਾਰਡ ਦੱਸਦਾ ਕੱਲਾ ਕੱਲਾ ਜੱਟ ਦਾ ਰਿਕਾਰਡ ਦੱਸਦਾ ਹੱਬੀ ਅਰਜੀ ਰੱਖੀ ਫਿਰਦਾ ਰੱਖੀ ਮੁਸਟੈਸ਼ ਨੀ ਮੈਨੂੰ ਆ ਫਾਹੇ ਲਾਇਆ ਘਰੇ ਆ ਬੈਸ਼ ਨੀ ਪੁੱਛਾਂ ਜੇ ਕਿੱਥੇ ਸੀ ਤੂੰ ਇੱਕੋ ਗੱਲ ਕਹਿੰਦਾ ਆ ਮੇਰੇ ਵਾਲਾ ਜੱਟ ਨੀ ਕੁੜੀਓ ਚਾਚਾ ਵਿੱਚ ਰਹਿੰਦਾ ਆ ਮੈਂ 5-6 ਵਾਰ ਉਹਦੀ ਫੋਨ ਕਾਲ ਆਈ ਸੀ ਮਾਰਦਾ ਸੀ ਕੱਦੂ ਟੇਪ ਫੋੜੇ ਉੱਤੇ ਲਾਈ ਸੀ ਗੱਲ ਨਹੀਂ ਸੀ ਹੋਈ ਖਰੇ ਤਾਰ ਭਾਈ ਅੱਜ ਕੱਲ ਪੂਰਾ ਛਾਇਆ ਹੋਇਆ ਜਿਹੜਾ ਅੰਗਰੇਜ਼ਾਂ ਨੇ ਹਾਲੈਂਡ ਬਣਾਇਆ ਹੋਇਆ ਜਿਹਨੇ ਪੰਜਾਬ ਦੇ ਵਿੱਚ ਪੂਰੀ ਧੁੰਮ ਮਚਾਈ ਹੋਈ ਆ ਜਿਹਨੇ ਪਹਿਲੇ ਸੀਜ਼ਨ 500 ਟਰਾਲੀ ਟਪਾਈ ਹੋਈ ਆ ਕਹਿੰਦੇ ਦੂਰੋਂ ਆਉਂਦਾ ਲੱਗੇ ਗੁੱਗੂ ਗਿੱਲ ਨਹੀਂ ਕਹਿੰਦਾ ਤੋੜ ਦਵੇ ਰਿਕਾਰਡ ਐਸਾ ਮਾਝੇ ਵਾਲਾ ਪੱਟ ਲੈ ਗਿਆ ਸਰੀ ਦੀ ਪਹੁੰਚੀ ਮੈਂ ਲੋਕੀ ਉਹਨੂੰ ਜੀ ਕਰਦੇ ਉਹ ਮੈਨੂੰ ਪੁੱਤ ਕਹਿੰਦਾ ਆ ਮੇਰੇ ਵਾਲਾ ਜੱਟ ਨੀ ਕੁੜੀਓ ਚਰਚਾ ਵਿੱਚ ਰਹਿੰਦਾ ਆ ਅੱਤ ਹੋ ਗਈ ਅੱਤ ਤਾਂ ਕਰਾਉਣੀਆਂ ਵੱਖਰੀ ਹੀ ਸੋਚ ਵਾਲੀ ਵੇਵ ਲੈ ਕੇ ਆਉਣੀਆਂ ਜਿਹੜੇ ਮੈਨੂੰ ਸੁਣਦੇ ਮੈਂ ਉਹਨਾਂ ਦੇ ਹੀ ਕਰਕੇ ਜਿਹੜੇ ਲੱਤਾਂ ਖਿੱਚਦੇ ਨੇ ਬਸ ਮੈਂ ਕਰਾਉਣੀਆਂ ਗੇਮ ਹਜੇ ਪਾਉਣੀਆਂ ਗੇਮ ਕਈਆਂ ਨੇ ਸਿੰਪਲ ਦੇ ਕਈਆਂ ਨੇ ਹੁੱਡ ਵਾਲੀਆਂ ਲਵਾਈਆਂ ਨੇ ਐਸੇ ਸੰਦਾ ਕੋਲੋਂ ਜੱਟਾਂ ਨੇ ਕੀਤੀਆਂ ਚੜਾਈਆਂ ਨੇ ਚੰਡੀਗੜ੍ਹ ਵੀ ਹੋਣ ਚਰਚੇ ਕਹਿੰਦੇ ਬਰਨਾਂ ਦੇ ਇੰਜਣ ਜੱਡੀਆਂ ਜੱਟਾਂ ਨੇ ਬੇਸਾਂ ਰਖਵਾਈਆਂ ਨੇ ਕਹਿੰਦੇ ਮਾਰੀ ਪਿੰਡ ਦਾ ਗੇੜਾ ਭੁੱਲ ਜਾਏਗੀ 17 ਸੈਕਟਰ ਨੂੰ ਇਹ ਤੂੰ ਉੱਠਦੀ ਬਹਿੰਦੀ ਯਾਦ ਕਰਿਆ ਕਰੇਗੀ ਹਾਏ ਲੱਗੇ ਝੋਨਾ ਲਾਉਣ ਤਾਂ ਵੀ ਬੰਦ ਹੋ ਗਿਆ ਨੀ ਆਉਂਦੇ ਸਾਲ ਤੱਕ ਚੰਨੀਏ ਸਾਰਾ ਜੂੜੀ ਵੱਢ ਦੇਣਾ ਪਾਣੀ ਹੋ ਕੇ ਡੂੰਗੇ ਝੋਨਾ ਲਾਉਣਾ ਹੀ ਛੱਡ ਦੇਣਾ ਨੀ ਪਾਣੀ ਕਦੇ ਨਾਮ ਠਾਣੇ ਹੁੰਦਾ ਕਦੇ ਬਿੱਲ ਬੋਰਡ ਤੇ ਆਓ ਮਾਮੇ ਕਰਦੇ ਤਲਾਸ਼ ਨੀ ਕੱਬਰ ਉੱਤੇ ਗੱਡੀ ਦੋਵੇਂ ਜੀ ਕਲਾਸ ਨੀ ਕਰੂ ਕਿਹੜਾ ਤਾਂ ਕਿੱਲਿਆਂ ਦੇ ਛੋਰੀ ਉੱਤੇ ਪੁੱਕਦਾ ਏ ਛੋਟਾ ਵੱਡੇ ਦਰਵਾਜ਼ੇ ਪਿੰਡ ਫੁੱਲੀਆਂ ਜ਼ਮੀਨਾਂ ਆਓ ਸਿਰ ਤਾਲ ਫੜੇ ਤਾਇਰ ਬਣਿਆ ਮਾਲਵੇ ਦਾ ਯੱਤ ਪਾਇਰ ਬਣਿਆ ਛੱਡੀ ਤੇਰੀ ਕੰਦਾ ਜੋੜਾ ਕਿੱਲਿਆਂ ਦੇ ਛੋਰੀ ਉੱਤੇ ਪੁੱਕਦਾ ਏ ਛੋਟਾ ਵੱਡੇ ਦਰਵਾਜ਼ੇ ਪਿੰਡ ਫੁੱਲੀਆਂ ਜ਼ਮੀਨਾਂ ਆਓ ਸਿਰ ਤਾਲ ਫੜੇ ਤਾਇਰ ਬਣਿਆ
ਅਮਰੀਕੇ 'ਚ ਮੁੰਡਾ ਲੱਗ ਪਿਆ ਕਰਨ ਕਮਾਈਆਂ, ਬਹੁਤੇ ਸ਼ੁਕਰਾਨਾ ਕਰਨ ਦਾਤੇ ਦਾ, ਕਈਆਂ ਨੂੰ ਤਰੱਕੀਆਂ ਰਾਸ ਨਹੀਂ ਆਈਆਂ। ਦੁੱਖ ਨਾ ਬਾਬੇ ਨੇ ਲਾਤੇ ਰੰਗ ਬੱਲੀਏ, ਬਾਲੇ ਖੁਸ਼ ਨੇ ਤੇ ਇੱਕ ਦੋ ਨੇ ਤੰਗ ਬੱਲੀਏ, ਮਾੜੇ ਟਾਈਮ ਦਾ ਜ਼ਿਕਰ ਨਹੀਂ ਕੋਈ ਤਾਨੂੰ ਯਾਰ ਪਿੰਡ